ਹਾਂਜੀ ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਤੁਸੀਂ ਦੇਖਿਆ ਸੀ ਇਸ ਸਮੇਂ ਦਿੱਲੀ ਵਰਲਡ ਪਬਲਿਕ ਸਕੂਲ ਠੀਕ ਹੈ ਇੱਥੇ ਆਏ ਹੋਏ ਆਪਾਂ ਜ਼ੀਰਕਪੁਰ। ਤੇ ਪਹਿਲਾਂ ਵੀ ਤੁਹਾਨੂੰ ਇੱਕ ਰਿਵਿਊ ਦਿੱਤਾ ਹੁਣੇ ਗਵਰਨਮੈਂਟ ਪੇਪਰ ਦਾ ਤੇ ਲੀਗਲ ਕਲਰਕ ਵਾਲਿਆਂ ਦਾ, ਤੇ ਉਸ ਦੇ ਸੰਬੰਧ ਵਿੱਚ ਅਸੀਂ ਇੱਕ ਹੋਰ ਕੈਂਡੀਡੇਟਸ ਐਗਜ਼ਾਮ ਦੇ ਕੇ ਆਏ ਹਾਂ ਅਸੀਂ, ਤੇ ਗਰਾਊਂਡ ਲੈਵਲ ਤੇ ਹੀ ਜਾਣਨਾ ਚਾਹਾਂਗੇ ਕਿ ਐਗਜ਼ਾਮ ਕਿੱਦਾਂ ਚੱਲ ਰਹੇ ਤੇ ਕੋਈ ਕੀ ਹਿਸਾਬ ਹੈ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਮ ਕੀ ਹੈ ਜੀ? ਗੁਰਸਿਮਰਨ ਸਿੰਘ। ਗੁਰਸਿਮਰਨ ਸਿੰਘ। ਤੁਸੀਂ ਦਰਸ਼ਕ ਸਾਡੇ ਜਾਣਨਾ ਚਾਹੁੰਦੇ ਆ, ਸਭ ਤੋਂ ਪਹਿਲਾਂ ਦੱਸੋ ਸਿੰਪਲ ਕਲਰਕ ਦਾ ਐਗਜ਼ਾਮ ਦਿੱਤਾ ਆਈਟੀ ਅਕਾਊਂਟ ਦੀ? ਆਈਟੀ ਦਾ ਦਿੱਤਾ ਜੀ। ਆਈਟੀ ਦਾ ਦਿੱਤਾ ਜੀ। ਕਲਰਕ। ਤੇ ਕਿਵੇਂ ਰਿਹਾ ਜੀ ਪੇਪਰ? ਬਹੁਤ ਵਧੀਆ ਰਿਹਾ। ਬਹੁਤ ਵਧੀਆ। ਡੈਮੋ ਵਗੈਰਾ ਲੈ ਰਹੇ ਜੀ ਉਹ? ਹਾਂਜੀ ਹਾਂਜੀ। ਤੇ ਆਪਣਾ ਕੀਬੋਰਡ ਜੀ? ਆਪਣਾ ਸੀ। ਅੱਛਾ, ਮਾੜਾ ਜਿਹਾ ਕੈਮਰਾ ਦਿਖਾ ਦਿਓ। ਆਪਣਾ ਕੀਬੋਰਡ ਹੈ ਜੀ। ਤੇ ਸਟਾਫ ਵਗੈਰਾ ਅੱਛਾ ਜੀ ਅੰਦਰ? ਸਭ ਬਹੁਤ ਵਧੀਆ ਜੀ। ਅੱਛਾ ਜੀ। ਤੇ ਕਿੰਨੇ ਘੰਟੇ ਮਤਲਬ ਪਹਿਲਾਂ ਵੇਟ ਕਰਨ ਨੂੰ ਕਹਿੰਦੇ ਬਿਠਾਉਂਦੇ ਜੀ ਅੰਦਰ? ਵੇਟ ਤਾਂ 15-20 ਮਿੰਟ ਜੀ ਇੰਨਾ ਕੀ ਹੁੰਦਾ ਜੀ। ਜੀ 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 ਵੇਟ ਕਰਨ। ਜੀ ਜੀ ਜੀ। ਹਾਂਜੀ। ਤੇ ਲੈਬ ਵਗੈਰਾ ਠੀਕ ਹੈ ਸਭ ਕੁਝ? ਸਭ ਬਹੁਤ ਵਧੀਆ ਜੀ। ਅੱਛਾ, ਟੈਕਨੋਲੋਜੀ ਵਾਈਜ਼ ਮਤਲਬ? ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਤੁਹਾਡੇ ਤੋਂ ਸਾਈਨ ਵੀ ਕਰਵਾਉਂਦੇ ਕਨਫਰਮੇਸ਼ਨ ਤੇ? ਹਾਂਜੀ, ਸਭ ਕੁਝ ਕਰਾਉਂਦੇ ਜੀ ਜੀ ਜੀ। ਮਤਲਬ ਤੁਸੀਂ ਸਰਕਾਰ ਤੇ ਐਸਐਸ ਬੋਰਡ ਨੂੰ ਇਹ ਕਹਿਣਾ ਚਾਹੋਗੇ ਤਸੱਲੀ ਬਖਸ਼ ਐਗਜ਼ਾਮ ਹੋਇਆ? ਹਾਂਜੀ। ਕੋਈ ਕੰਪਲੇਂਟ ਨਹੀਂ ਹੈ ਨਾ? ਕੋਈ ਕੰਪਲੇਂਟ ਨਹੀਂ। ਠੀਕ ਹੈ ਜੀ। ਸੋ ਮਾਨ ਸਾਹਿਬ ਔਰ ਐਸਐਸ ਬੋਰਡ ਨੂੰ ਅਸੀਂ ਅਪੀਲ ਕਰਨਾ ਚਾਹਾਂਗੇ ਕਿ ਇਹ ਭਰਤੀ ਆਈਟੀ ਕਲਰਕ, ਅਕਾਊਂਟ ਕਲਰਕ ਸਾਰੇ ਚੱਲ ਰਹੇ ਨੇ, ਸਿੰਪਲ ਕਲਰਕ ਤੇ ਡਾਟਾ ਐਂਟਰੀ ਆਪਰੇਟਰ ਹਨ ਜੀ, ਇਹ ਭਰਤੀ ਜਲਦੀ ਤੋਂ ਜਲਦੀ ਸਿਰੇ ਨੇਪਰੇ ਚੜ੍ਹ ਜਾਵੇ ਜੀ, ਤਾਂ ਕਿ ਇਹਨਾਂ ਦੇ ਹੱਥਾਂ 'ਚ ਦੀਵਾਲੀ ਤੋਂ ਪਹਿਲਾਂ ਅਪਾਇੰਟਮੈਂਟ ਲੈਟਰ ਆਵੇ। ਇਸੇ ਸੰਦਰਭ ਦੇ ਵਿੱਚ ਅਸੀਂ ਇੱਕ ਹੋਰ ਕੈਂਡੀਡੇਟ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਮ ਕੀ ਹੈ ਜੀ? ਮੇਰਾ ਨਾਮ ਹਰਲੀਨ ਕੌਰ ਤੇ ਮੈਂ ਲੀਗਲ ਕਲਰਕ ਵਾਸਤੇ ਟਾਈਪਿੰਗ ਟੈਸਟ ਦਿੱਤਾ। ਜੀ ਜੀ ਜੀ। ਤੁਸੀਂ ਦੱਸਣਾ ਚਾਹੋਗੇ ਕੈਂਡੀਡੇਟਸ ਨੂੰ ਜਾਂ ਜਿੰਨੇ ਵੀ ਇਸ ਸਮੇਂ ਸਰਕਾਰ ਜਾਂ ਬੋਰਡ ਦੇ ਬੰਦੇ ਦੇਖ ਰਹੇ ਹੈ, ਜੋ ਪ੍ਰਸ਼ਾਸਨ ਹੈ, ਕਿ ਕੀਬੋਰਡ ਵਗੈਰਾ ਕਿਵੇਂ ਅੰਦਰ? ਸਰ ਕੀਬੋਰਡ ਵਗੈਰਾ ਓਕੇ ਨੇ, ਆਪਣਾ ਯੂਜ਼ ਕਰੋਗੇ ਤੇ ਉਹ ਜ਼ਿਆਦਾ ਬੈਟਰ ਹੈ। ਜੀ ਜੀ ਜੀ। ਹਾਂਜੀ। ਤੇ ਕਿਹੜੀ ਕੰਪਨੀ ਦੇ ਵੈਸੇ ਪ੍ਰੋਵਾਈਡ ਕਰਵਾ ਰਹੇ ਅੰਦਰ ਉਹ? ਜ਼ੈਡ ਤੋਂ ਕੋਈ ਨਾਮ ਹੈ, ਜ਼ੋਇਬੈਕ। ਜੀ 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 ਜੀ। ਉਹ ਕੀਬੋਰਡ ਨੇ। ਹਾਂ ਜੀ ਜੀ। ਤੇ ਜਦੋਂ ਫਸਟ ਸ਼ਿਫਟ ਕਿੰਨੀਆਂ ਸ਼ਿਫਟਾਂ ਜੀ ਅੱਜ ਵੈਸੇ ਇੱਥੇ? ਸਾਡਾ ਫਰਸਟ ਸ਼ਿਫਟ ਚ ਹੋਇਆ ਵੇ 10 ਵਜੇ ਸਾਡਾ ਰਿਪੋਰਟਿੰਗ ਟਾਈਮ ਸੀ ਤੇ 11 ਤੋਂ 12 ਸਾਡਾ ਸਟਾਰਟ ਟਾਈਮ ਸੀ, ਤੇ ਹੁਣ 12:45 ਹੋ ਗਏ ਨੇ ਤੇ ਹੁਣ ਜਸਟ ਆਪਾਂ ਫ੍ਰੀ ਹੋਏ ਹਾਂ। ਜੀ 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 ਜੀ। ਤੇ ਦਰਸ਼ਕਾਂ ਦੀ ਜਾਣਕਾਰੀ ਲਈ ਅਸੀਂ ਇਹਨਾਂ ਤੋਂ ਪੁੱਛਣਾ ਚਾਹੁੰਦੇ ਹਾਂ, ਤੇ ਜੀ ਸਭ ਤੋਂ ਪਹਿਲਾਂ ਐਗਜ਼ਾਮ ਲੈਣ ਤੋਂ ਪਹਿਲਾਂ ਡੈਮੋ ਟੈਸਟ ਲੈਂਦੇ ਜੀ ਤੁਹਾਡੇ ਤੋਂ? ਹਾਂਜੀ, ਸਾਡਾ ਪਹਿਲੇ 3 ਮਿੰਟਸ ਪੰਜਾਬੀ ਦਾ ਡੈਮੋ ਟੈਸਟ ਹੋਇਆ, ਨਾਲੋਂ ਨਾਲ ਟਾਈਮ ਓਵਰ ਹੁੰਦੇ ਹੀ 3 ਮਿੰਟਸ ਸਾਡਾ ਇੰਗਲਿਸ਼ ਦਾ ਡੈਮੋ ਟੈਸਟ ਹੋਇਆ ਜੀ। ਤੇ ਫਿਰ ਉਹਦੇ ਬਾਅਦ ਸਾਨੂੰ ਉਹਨਾਂ ਨੇ 5 ਮਿੰਟਸ ਵੇਟ ਕਰਾਈ ਜੀ। ਤੇ ਫਿਰ ਸਾਡਾ 10 ਮਿੰਟਸ ਦਾ ਪੰਜਾਬੀ ਟੈਸਟ ਹੋਇਆ, ਨਾਲ ਹੀ ਆਪਾਂ ਨੈਕਸਟ ਕੀਤਾ। ਉਹਦੇ ਬਾਅਦ ਸਾਡਾ ਇੰਗਲਿਸ਼ ਟੈਸਟ ਹੋਇਆ। ਹਾਂਜੀ। ਤੇ ਮਤਲਬ ਚੰਕ ਸਿਸਟਮ ਹੈਗਾ ਜੀ, ਮਤਲਬ ਇੰਗਲਿਸ਼ ਪੰਜਾਬੀ ਚ? ਹਾਂਜੀ, ਚੰਕ ਸਿਸਟਮ ਹੈ ਔਰ ਪੈਰਾਗ੍ਰਾਫਸ ਬਹੁਤ ਈਜ਼ੀ ਆ ਰਹੇ ਨੇ, ਜਿਹੜੇ ਆਪਾਂ ਪੰਜਾਬ ਐਗਜ਼ਾਮ ਪੋਰਟਲ ਤੇ ਪ੍ਰੈਕਟਿਸ ਕਰ ਰਹੇ ਹਾਂ ਉਸ ਤੋਂ ਤੇ ਬਹੁਤ ਜ਼ਿਆਦਾ ਈਜ਼ੀ ਆ ਰਹੇ ਨੇ। ਪੰਜਾਬੀ ਤੇ ਗੁਰਮੁਖੀ ਦੇ ਕੋਈ ਅੱਖਰ ਨਹੀਂ ਆਏ, ਕੋਈ ਸਿੰਬਲ ਨਹੀਂ ਆਇਆ, ਕੋਈ ਕੁਝ ਨਹੀਂ ਆਇਆ, ਔਰ ਮੇਰਾ 6-7 ਮਿੰਟ ਵਿੱਚ ਹੋ ਗਿਆ ਸੀ ਕੰਪਲੀਟ। ਜੀ ਜੀ ਜੀ। ਤੇ ਕੈਂਡੀਡੇਟਸ ਜਿਹੜੇ ਕੱਲ ਪਰਸੋਂ ਆ ਰਹੇ ਹੈ, ਮਤਲਬ 29 ਤਰੀਕ ਤੋਂ 4 ਸਤੰਬਰ ਤੱਕ ਚੱਲਨੇ ਨਾ ਟੈਸਟ, ਤੇ ਉਹਨਾਂ ਲਈ ਤੁਹਾਡਾ ਮਤਲਬ ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ? ਤੁਸੀਂ ਮਿਹਨਤ ਵਗੈਰਾ ਕਿਵੇਂ ਕਰੋ ਜਾਂ ਕੁਝ? ਮੈਂ ਉਹਨਾਂ ਨੂੰ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਬਿਲਕੁਲ ਵੀ ਨਰਵਸ ਨਾ ਹੋਵੋ। ਅਗਰ ਤੁਹਾਡੀ ਸਪੀਡ 30-31 ਆ ਰਹੀ ਹੈ ਦੈਨ ਯੂ ਵਿਲ ਬੀ ਈਜ਼ੀਲੀ ਏਬਲ ਟੂ ਕਲੀਅਰ ਯੋਰ ਟੈਸਟ, ਔਰ ਬਿਲਕੁਲ ਵੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਪੈਰਾਗ੍ਰਾਫਸ ਬਹੁਤ ਜ਼ਿਆਦਾ ਈਜ਼ੀ ਨੇ, ਬਹੁਤ ਜ਼ਿਆਦਾ ਈਜ਼ੀ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਇਹਨਾਂ ਸਾਰਿਆਂ ਨੇ ਆਪਣਾ ਪੁਆਇੰਟ ਆਫ ਵਿਊ ਵੀ ਦਿੱਤਾ। ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ? ਤੇ ਦੋਨੋਂ ਇਕੱਠੇ ਕਹਿ ਦੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਭਰਤੀ ਜਲਦੀ ਤੋਂ ਜਲਦੀ ਪੂਰੀ ਹੋਵੇ ਜੀ? ਸਰਕਾਰ ਨੂੰ ਆਪਾਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਸਾਡੀ ਜੁਆਇਨਿੰਗ ਜਲਦੀ ਤੋਂ ਜਲਦੀ ਕਰਵਾਈ ਜਾਏ, ਕਿਉਂਕਿ ਆਲਰੇਡੀ ਆਪਾਂ ਬਹੁਤ ਜ਼ਿਆਦਾ ਲੇਟ ਆ। 2022 ਦੀ ਭਰਤੀ ਹੈ ਮਈ ਦੀ, ਤਾਂ ਹੁਣ ਦੇਖ ਲਓ ਅਗਸਤ 2023 ਆ ਗਿਆ, ਤੇ ਸਾਡੀ ਜੁਆਇਨਿੰਗ ਜਲਦੀ ਕਰਵਾਈ ਜਾਏ। ਵੈਸੇ ਸਿਸਟਮ ਬਹੁਤ ਫੇਅਰ ਚੱਲ ਰਿਹਾ, ਆਪਾਂ ਸਪੋਰਟ ਕਰ ਰਹੇ ਹਾਂ ਭਗਵੰਤ ਮਾਨ ਸਰਕਾਰ ਨੂੰ ਕਿ ਬਹੁਤ ਵਧੀਆ ਤਰ੍ਹਾਂ ਭਰਤੀਆਂ ਹੋ ਰਹੀਆਂ ਨੇ, ਸਭ ਕੁਝ ਓਕੇ। ਜੀ ਜੀ। ਵੀਰ ਜੀ ਤੁਹਾਡੀ ਕੀ ਹੈ ਸਰਕਾਰ ਨੂੰ ਅਪੀਲ? ਸਰਕਾਰ ਨੂੰ ਅਪੀਲ ਇਹ ਹੈ ਜੀ, ਹੋਰ ਭਰਤੀਆਂ ਲਿਆਈ ਜਾਵੇ ਜੀ ਜੀ, ਬਸ ਇਹੀ ਹੈ ਜੀ। ਹੋਰ ਮਤਲਬ ਹੋਰ ਭਰਤੀਆਂ ਜਿਵੇਂ ਪੰਜਾਬ ਪੁਲਿਸ ਦੀ ਹੋ ਗਈਆਂ ਜਾਂ ਹੋਰ ਕਲਰਕ ਦੀਆਂ ਹੋ ਗਈਆਂ, ਸਟੈਨੋ ਦੀ ਹੋ ਗਈਆਂ ਨਾ, ਤੇ ਟੀਸੀਐਸ ਨੂੰ ਨਾ ਦਿੱਤਾ ਜਾਵੇ ਕੰਟਰੈਕਟ। ਜੀ। ਉਹ ਥੋੜਾ ਕੰਮ ਜ਼ਰੂਰ ਦਿਓ ਜੀ। ਹਾਂ ਠੀਕ ਹੈ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਇਹਨਾਂ ਸਾਰਿਆਂ ਨੇ ਆਪਣੇ ਰਿਵਿਊ ਦਿੱਤੇ ਹੈ ਜੀ, ਤੇ ਜਲਦੀ ਹੀ ਮਿਲਾਂਗੇ। ਵੀਰ ਜੀ ਇੱਧਰ ਕੈਮਰਾ ਕਰ ਦਿਓ। ਜਲਦੀ ਹੀ ਮਿਲਾਂਗੇ ਨੈਕਸਟ ਐਗਜ਼ਾਮ ਦੇ ਮੀਡੀਆ ਕਵਰੇਜ ਦੇ ਉੱਤੇ। ਤੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਹਜ਼ਾਰਾਂ ਦੀ ਗਿਣਤੀ 'ਚ ਐਗਜ਼ਾਮ ਦੇਣ ਆਏ ਹੋਏ ਹਨ ਕੈਂਡੀਡੇਟਸ, ਤੇ ਸਵੇਰ ਤੋਂ ਸ਼ਾਮ ਤੱਕ ਸ਼ਿਫਟ ਲਗਾਤਾਰ ਚੱਲੇਗੀ, ਤੇ ਐਸਐਸ ਬੋਰਡ ਤੇ ਪੰਜਾਬ ਸਰਕਾਰ ਤੱਕ ਇਹ ਵੀਡੀਓ ਜ਼ਰੂਰ ਪਹੁੰਚੂਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਸਕੇ। ਕੈਮਰਾਮੈਨ ਹਰਪ੍ਰੀਤ ਸਿੰਘ ਦਾ ਨਾਲ, ਰਿਪੋਰਟਰ ਐਸਪੀ ਸਿੰਘ।